हेलो आई वेलकम टू एवरीवन ऑन माय यूट्यूब चैनल। मैं तुहाडा अपना दीप दोस्तों जिहड़ी अज दी वीडियो हैगी, अज वीडियो दे विच की कर रहे हां आपां, अज तुहानू पटियाले दे कुछ एरियाज दिखा रहे हां, दिखावांगे बट राइडिंग करदे करदे स्कूट, क्योंकि रुकना किते नहीं हैगा। ते इक मैं तुहानू दस दवां, प्लीज मेरे चैनल नू लाइक करो, सबसक्राइब करो, शेयर करो, क्योंकि सबसक्राइबर वध नहीं रहे यार, स्टे होए पैने, नहीं फिर मैं कम छड्ड देना, रियलिटी गल। ठीक है, तो दूसरी गल अपने अगे फ्रेंड नू ते अपनी कोई फैमिली मैंबर जिन्होंने आप, मेरी सारिया फैमिली जी वीडियो ने सारिया फ्रेंडली होनी आ, फैमिली से देखने वाली होनी आ। तो इस दाल एक गल हो दस दवा, मैं थोड़े लिए जिहड़ा किला मुबारक हैगा उत्थे गया सीगा थोड़े लिए वीडियो बनाउण, बट उत्थे कंस्ट्रक्शन का काम चलन कारण उत्थे वीडियो नहीं बना सके। तो आप उत्थों वापस आते हुए ए सी मार्केट अदालत बाजार तो मोदी कॉलेज के वाई पी आई की गेड़ी 22 नंबर ते उस तो बाद मैक्स मॉल काली माता दा मंदर सारा बाजार तुहानू दिखा देना। ते प्लीज वीडियो नू एंड तक जरूर देखियो, पटियाले दी रंग रंगीलियां जगह वा जिथे लोग शॉपिंग करदे ने, जिथे लोग गेड़ियां लाउंदे ने, सारा कुछ तुहानू देखण नू मिलेगा। ओके, ये हैगा किला मुबारक, इत्थे काम चलन करके तुहानू असीं सॉरी नहीं दिखा सके, तुसीं आ देख सकदे सुनियाड़ा दी दुकान। ते इस तो बाद इधर पार्किंग हैगी आ, ते इस तो बाद हुण आपां चलदे आ ते उरों लेडीज तक ना जिहड़ा ब्याह ब्यू दा सिंगार सिंगूर दा समान हुंदा बहुत ज्यादा इतों मिलता है, देख सकते हो दुकाना। अच्छा, थोड़ा एकड़े बाजार से मेन मेन प्लेस घुमा दें, नहीं तो पहला अलग अलग वीडियो बनाने का प्रोग्राम से बट नहीं होया। तो तुम उरे आके ना पटियाला शाही जो भी जिदा फेमस है कपड़े कुपड़े या जुत्ती वो तुम लै सकते, इतने अलग अलग है जिम्मे झूड़े झाड़े ज्यादा झूड़े झाड़े मिलते हैं, झूड़े लै सकते हो, झूड़े झाड़े मिलते हैं। सामने तुम पुरानी बिल्डिंग, ये पुराना पटियाला दोस्तों, एक ना जेड़े राजे महाराजे प्योर प्यार प्योर है 100% पुरानी, इतने पुरानी छोटी हिट दी इमारत राजे के किले, ये भी देख सकते हो, उत्थे रिपोर्टा ही आउंदियां ने। इस तो बाद हुण फिर आपां इधर उत्थों आपां मुड़े इधर चौंक, तो हुण इत्थों आपां जाके अदालत बाजार आए, इत्थे वो अदालत बाजार स्टार्ट हो जूगा, क्योंकि पटियाले का लेडीज रिगार्डिंग अदालत बाजार बहुत मनिया परवनिया, लोग ब्याह विच तुसीं इक्के गल सुणोगे जे कोई पटियाले लागे दा जां कोई आउंदा कितों कपड़े लैंदी आ लेडीज तुहाडी, अदालत बाजार अदालत बाजार, क्योंकि ज्यादातर लेडीज जो शोरूम ने कपड़िया के वधिया क्वालिटी वाला कपड़ा वो इधर अदालत बाजार के मिलता, तुम ज्यादातर लोग घूर ही आते हैं। तो हूँ आप चौंक आ गया, नौ तो यार मैंने पता तो बाबा जी खड़े ने बुत बनाया हुआ उन्होंने, तो आ देख सकते ये चौंक है, इतों आप राइट हैंड साइड लैके उस तो बाद सामने मंदिर आ जाता, तो यह तो होर मंदिर है, एक तुम कितने कि ना सोचो भी काली माता वाला मंदिर है, ये आए इतने कपड़िया दुकाना ने ज्यादातर लेडीज इधर उधर सारे आप चीज सूज की दुकाना ने, कोई भी चीज़ ला दो यार पटियाले का मेन मार्केट है इतने लेडीज के रिलेटड मिलते, तो जेंट्स लिए भी सारा कुछ चिल्ड्रन लिए मिलता, बट लेडीज चिल्ड्रन ज्यादा इतों लैके जाते क्योंकि आके उधर पार्क करके उधर तुर के आने गड्डिया गुड्डिया इधर आदि ने, यह बाजार अदालत बाजार दोस्तों हम देख रहे हो अदालत बाजार, अगर तुम कदम पटियाले आओ तो शॉपिंग करनी हो एक बार अदालत बाजार के जरूर अपने फैमिली लिए अपने लिए कपड़े लो, क्योंकि इतने बहुत मनिया प्रमन वधिया वधिया फेमस दुकाना ने, बहुत बहुत पुरानी फेमस दुकाना ने वो इतने है। हाँ जी दोस्तों, तुम एक गल दस दवा, ये जी अदालत बाजार है पकड़ रहा है, ये आरे एसी मार्केट का गेट आता, तो बहुत पुरानी पहला फेमस होंगी थी एसी मार्केट, अलग लगता मैं एसी मार्केट के शॉपिंग की है, वो एसी मार्केट है इतने, तो एसी मार्केट इतने हैगी, उस जो दूसरा है वो इतने ज्वैलरी बहुत ज्यादा लेडीज जिम्मे आर्टिफिशियल नहीं आती, हाँ देख सकते हो ज्यादातर हर एक दुकान के उपर, हाँ है एसी मार्केट, एसी मार्केट का जो गेट है ये जी पार्किंग एक परले पास जाता है, परले पास आते हैं लोग इधर दी जाके उरे, ये फिर एसी मार्केट जो नहीं होंगे सैट तो ये इधर आके कहना अदालत बाजार उरे मेहंदी मुहंदी तुम्हें ज्यादातर उरे फीमेल रिलेटेड सब कुछ मिलेगा, हाँ देख सकते हो सूट वधिया वधिया सूट, सनी ज्वेलर जुत्ती पंजाबी जुत्ती देख सकते हो सारे इतने पंजाबी मान लो भी फीमेल के रिलेटेड ही है, तो कोई इदा का नहीं है भी क्योंकि पगड़ी सेंटर भी बट मिलता हरेक चीज बट जरा फीमेल ज्यादा, हाँ डायमंड वाले भी कहो फेमस ने, मैंने इन्हें दसिया उन्होंने राजविंदर ने, आ जग्गी स्वीट्स आ गया दोस्तों, ये जग्गी स्वीट्स आ एसी मार्केट के कड़ा लागे, दूसरा जग्गी स्वीट्स 22 नंबर से ना चाहिए 22 नंबर दी है, दूसरा जग्गी स्वीट्स 22 नंबर से। हुण आपां आ गए वीरे नारदाना चौंक, यह हैगा जी पटियाले का नारदाना चौंक, नारदाना चौंक है ये पटियाले का, जे कोई आउंदा तां ये चौंक दे विच इधर इधर गड्डी खड़ा के एसी मार्केट वल वग जांदा, इधर जाना जी पहले
ਤੇ ਇਸ ਤੋਂ ਬਾਅਦ ਹੁਣ ਆਪਾਂ ਇੱਧਰ ਨੂੰ ਚੱਲਦੇ ਹਾਂ ਤੇ ਇੱਥੋਂ ਜਾ ਕੇ ਹੁਣ ਆਪਾਂ ਜਾਵਾਂਗੇ ਉੱਧਰ ਬਾਹਰ ਨੇ ਮੋਦੀ ਕਾਲਜ ਵੱਲ ਹਾਂ ਇਹ ਮੱਛੀ ਮਾਰਕੀਟ ਹੈ ਇਹ ਮੱਛੀ ਮਾਰਕੀਟ ਅਗਲ ਪਟਿਆਲੇ ਤੁਸੀਂ ਕਦੇ ਮੱਛੀ ਲੈਣੀ ਹੋਵੇ ਤਾਂ ਉਹ ਲੈ ਸਕਦੇ ਆਹ ਵੀ ਬਹੁਤ ਫੇਮਸ ਸ਼ੋਰੂਮ ਨੇ ਉਰੇ ਕਾਰ ਪਾਰਕਿੰਗ ਏ ਸੀ ਮਾਰਕੀਟ ਦੀ ਕਾਰ ਪਾਰਕਿੰਗ ਹੈ ਦੋਸਤੋ ਇੱਧਰ ਇੱਥੇ ਬਹੁਤ ਵਧੀਆ ਵਧੀਆ ਟੇਲਰ ਨਵਦੀਪ ਟੇਲਰ ਆ ਬਹੁਤ ਫੇਮਸ ਇੱਥੇ ਹੋਰ ਵੀ ਕਈ ਕੱਪੜੇ ਵਾਲੇ ਵੀ ਬਹੁਤ ਫੇਮਸ ਨੇ ਆਹ ਦੇ ਆਹ ਵੀ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਆਹ ਕੱਪੜੇ ਵਾਲੇ ਬਹੁਤ ਫੇਮਸ ਦੁਕਾਨਾਂ ਨੇ ਦੋਸਤੋ ਇਹ ਪਟਿਆਲੇ ਦੀਆਂ ਬਹੁਤ ਫੇਮਸ ਦੁਕਾਨਾਂ ਜੇ ਤੁਸੀਂ ਲੇਡੀਜ਼ ਕਦੇ ਵੀ ਆਪਣੀ ਫੈਮਿਲੀ ਲਈ ਜਾਂ ਕਿਸੇ ਲਈ ਤੁਸੀਂ ਕੋਈ ਸ਼ੋਪਿੰਗ ਕਰਨੀ ਚਾਹੁੰਦੇ ਹੋ ਤਾਂ ਜ਼ਰੂਰ ਇੱਥੇ ਪਟਿਆਲੇ ਵਿੱਚ ਆ ਕੇ ਇੱਥੇ ਸ਼ੋਪਿੰਗ ਕਰ ਸਕਦੇ ਹੋ ਤੇ ਤੁਹਾਨੂੰ ਬਹੁਤ ਜ਼ਿਆਦਾ ਵਰਾਇਟੀ ਮਿਲੇਗੀ ਔਰ ਆਮ ਸ਼ਹਿਰਾਂ ਨਾਲੋਂ ਬਹੁਤ ਜ਼ਿਆਦਾ ਕਿਉਂਕਿ ਆਮ ਸ਼ਹਿਰਾਂ ਦੇ ਵਿੱਚ ਇੰਨੀ ਵਰਾਇਟੀ ਨਹੀਂ ਹੁੰਦੀ ਵੱਡਾ ਸ਼ਹਿਰ ਹੋਣ ਕਰਕੇ ਤੇ ਵੱਡੀ ਮਾਰਕੀਟ ਹੋਣ ਕਰਕੇ ਤੁਹਾਨੂੰ ਹਰ ਇੱਕ ਚੀਜ਼ ਉਹ ਮਿਲ ਜਾਵੇ ਪਾਰਕਿੰਗ ਇੱਥੇ ਵੀ ਲਾ ਸਕਦੇ ਤੁਸੀਂ ਤੇ ਉੱਥੇ ਵੀ ਲਾ ਸਕਦੇ ਇੱਕ ਜਿਹੜੀ ਪਾਰਕਿੰਗ ਆਊਗੀ ਤੁਹਾਨੂੰ ਦੱਸ ਦੱਸਦਾ ਵਾਂ ਪਲੀਜ਼ ਪਾਰਕਿੰਗ ਪੇਡ ਪਾਰਕਿੰਗ ਇੱਥੇ ਤੇ ਆਹ ਫ੍ਰੀ ਪਾਰਕਿੰਗ ਆ ਜਿਹੜੀਆਂ ਇੱਧਰ ਇਹ ਫ੍ਰੀ ਪਾਰਕਿੰਗ ਹੈ ਜੇ ਤੁਸੀਂ ਇੱਥੇ ਲਾਉਂਦੇ ਤਾਂ ਤੁਸੀਂ ਫ੍ਰੀ ਇੱਥੇ ਕਰਾਓਗੇ ਅਗਰ ਨਹੀਂ ਤੁਸੀਂ ਇੱਥੇ ਲਾਉਂਦੇ ਤਾਂ ਤੁਹਾਨੂੰ ਪੇਡ ਪਾਰਕਿੰਗ ਆਹ ਦੇਖੋ ਤੁਸੀਂ ਉਰੇ ਆਪਣੇ ਘਰ ਲਈ ਡੈਕੋਰੇਸ਼ਨ ਲਈ ਜਿੱਦਾਂ ਤੁਸੀਂ ਦੇਖਿਆ ਹੋਊਗਾ ਡੈਕੋਰੇਟ ਕਰਨ ਲਈ ਇਹ ਦੋਸਤੋ ਇੱਕ ਆਹ ਪਾਰਕਿੰਗ ਤੁਸੀਂ ਇੱਥੇ ਵੀ ਗੱਡੀ ਮੈਂ ਜ਼ਿਆਦਾਤਰ ਉਰੀ ਪਾਰਕ ਕਰਦਾ ਹੁੰਦਾ ਜੀ ਕਿਉਂਕਿ ਇਹ ਸੇਫਟੀ ਜਿਹੀ ਵਾਲੀ ਹੈ ਸਾਈਡ ਦੇ ਉੱਤੇ ਅਤੇ ਹੁਣ ਆਪਾਂ ਇੱਧਰੋਂ ਨਿਕਲੇ ਆਏ ਅਤੇ ਮੋਦੀ ਕਾਲਜ ਵੱਲ ਨੂੰ ਜਾ ਰਹੇ ਹਾਂ ਅਤੇ ਚਲੋ ਹੁਣ ਤੁਹਾਨੂੰ ਅੱਗੇ ਜਾ ਕੇ ਮੋਦੀ ਕਾਲਜ ਵਾਲਾ ਦੱਸਦੇ ਹੈਲੋ ਹਾਂਜੀ ਦੋਸਤੋ ਜਦੋਂ ਤੁਸੀਂ ਕਹਿੰਦਾ ਏ ਸੀ ਮਾਰਕੀਟ ਤੋਂ ਬਾਹਰ ਨਿਕਲੋਗੇ ਤਾਂ ਤੁਹਾਨੂੰ ਇੱਦਾਂ ਦਾ ਦਰਵਾਜ਼ਾ ਨਜ਼ਰ ਆਊਗਾ ਕਿਉਂਕਿ ਇਹ ਪਟਿਆਲੇ ਦੇ ਚਾਰੋਂ ਪਾਸੇ ਇੱਦਾਂ ਇੱਦਾਂ ਦੇ ਰਾਜੇ ਦੇ ਦਰਵਾਜ਼ੇ ਬਣਾਏ ਹੋਏ ਸੀ ਕਿ ਜਦੋਂ ਕੋਈ ਐਂਟਰ ਹੋਵੇ ਤਾਂ ਦਰਵਾਜ਼ੇ ਵਿੱਚ ਦੀ ਲੰਘਣਾ ਪਵੇ ਇੱਦੋਂ ਅੱਗੇ ਜਾ ਕੇ ਆਪਾਂ ਤੁਹਾਨੂੰ ਪਰਲੇ ਪਾਸੇ ਬਾਥੇ ਨੂੰ ਲੰਘਣ ਸਾਰ ਅਤੇ ਅੱਗੇ ਜਾ ਕੇ ਮੁਕਤੀ ਕਾਲਜ ਆ ਜਿਹੜਾ ਮੋਦੀ ਕਾਲਜ ਆ ਦੋਸਤੋ ਆਹ ਆ ਗਿਆ ਇਹ ਮੋਦੀ ਕਾਲਜ ਆ ਜਿਹੜਾ ਇਹਦਾ ਬਹੁਤ ਮੇਨ ਗੇਟ ਹੈ ਅਤੇ ਇਹ ਸਾਰਾ ਮੋਦੀ ਕਾਲਜ ਹੈ ਇਹ ਵੀ ਬਹੁਤ ਫੇਮਸ ਅਤੇ ਪੁਰਾਣਾ ਕਾਲਜ ਆ ਬਹੁਤ ਪੁਰਾਣਾ ਕਾਲਜ ਆ ਇਹ ਅਤੇ ਉਰੇ ਵੀ ਵਧੀਆ ਬਹੁਤ ਵਧੀਆ ਪੜ੍ਹਾਈ ਹੁੰਦੀ ਹੈ ਕਾਫੀ ਨਾਮ ਕਰਿਆ ਸਟੂਡੈਂਟਾਂ ਨੇ ਜਿਹੜੇ ਇੱਥੇ ਡਿਗਰੀ ਲਿਆ ਤਾਂ ਕਰਕੇ ਜ਼ਿਆਦਾਤਰ ਇੱਥੇ ਬੀ ਸੀ ਏ ਕਮਰਸ ਕਮਰਸ ਦੇ ਸਟੂਡੈਂਟ ਆਉਂਦੇ ਆ ਬੀ ਏ ਬੂ ਵਾਲੇ ਹੁੰਦੇ ਆ ਬਟ ਘੱਟ ਹੁੰਦੇ ਆ ਜ਼ਿਆਦਾਤਰ ਉਰੇ ਜਿਹੜੇ ਆਪਣੇ ਆਪਣੇ ਲੈਵਲ ਤੋਂ ਮੰਨ ਲਓ ਮੇਰੇ ਵਾਲੇ ਲੈਵਲ ਤੋਂ ਉੱਪਰਲੇ ਪੜ੍ਹਾਈਆਂ ਨੇ ਉਹਦੇ ਲਈ ਮੰਨਿਆ ਜਾਂਦਾ ਆਪਣੇ ਵਾਲੀ ਤਾਂ ਉੱਧਰ ਖਾਲਸਾ ਬਿਲਕੁਲ ਆਹ ਇੱਦੋਂ ਅੱਗੇ ਚੌਂਕ ਆ ਗਿਆ ਦੋਸਤੋ ਜਿਹੜਾ ਪੋਲੋ ਗਰਾਊਂਡ ਨੂੰ ਜਾਂਦਾ ਪੋਲੋ ਗਰਾਊਂਡ ਇੱਧਰ ਫੁਆਰਾ ਚੌਂਕ ਆ ਜਿੱਧਰ ਮੈਂ ਤੁਹਾਨੂੰ ਦਿਖਾ ਰਿਹਾ ਆਹ ਪੋਲੋ ਗਰਾਊਂਡ ਆ ਗਿਆ ਅਤੇ ਉਹ ਉੱਧਰ ਫੁਆਰਾ ਪੋਲੋ ਗਰਾਊਂਡ ਵਾਲੀ ਸਾਈਡ 'ਤੇ ਆ ਗਈ ਆਹ ਜਿਹੜੀਆਂ ਦੁਕਾਨਾਂ ਦੇ ਬੈਕ ਸਾਈਡ ਪੋਲੋ ਗਰਾਊਂਡ ਆ ਜੀ ਇਹ ਪਟਿਆਲੇ ਦਾ ਬਹੁਤ ਫੇਮਸ ਗਰਾਊਂਡ ਹੈਲੋ ਹਾਂਜੀ ਦੋਸਤੋ ਹੁਣ ਆਪਾਂ ਪੋਲੋ ਗਰਾਊਂਡ ਦੇ ਕਹਿੰਦਾ ਬੈਕ ਸਾਈਡ ਦੁਕਾਨਾਂ ਦੇ ਬੈਕ ਸਾਈਡ ਪੋਲੋ ਗਰਾਊਂਡ ਆ ਅਤੇ ਆਪਾਂ ਰੋਡ 'ਤੇ ਸਿੱਧਾ ਬਾਈ ਪੀਐਸਆ ਵੱਲ ਨੂੰ ਜਾ ਰਹੇ ਹਾਂ ਅਤੇ ਹੁਣ ਤੁਸੀਂ ਦੁਕਾਨਾਂ ਦੇਖ ਸਕਦੇ ਹੋ ਇੱਥੇ ਬਹੁਤ ਜ਼ਿਆਦਾ ਦੁਕਾਨਾਂ ਨੇ ਇਹ ਸਾਰਾ ਜਿਹੜਾ ਰੋਡ ਦੇ ਉੱਪਰ ਆਪਾਂ ਜਾ ਰਹੇ ਹਾਂ ਇਹ ਰੋਡ ਕਹਿੰਦਾ ਬਾਈ ਪੀਐਸ ਨੂੰ ਜਾਊਗਾ ਅੱਗੇ ਜਾ ਕੇ ਬਾਈ ਪੀਐਸ ਉਦੋਂ ਮਗਰੋਂ ਜੇ ਆਪਾਂ ਇੱਥੋਂ ਰਾਈਟ ਹੈਂਡ ਸਾਈਡ ਲਵਾਂਗੇ ਤਾਂ ਟਿੱਕਰੀ ਵਾਲਾ ਚੌਂਕ ਆ ਜਾਊਗਾ ਅਤੇ ਜਾਂਦੇ ਤੁਸੀਂ ਸਾਹਮਣੇ ਦੇਖੋਗੇ ਬਾਈ ਪੀਐਸ ਦਾ ਜਿਹੜਾ ਚੌਂਕ ਆ ਗਿਆ ਅਤੇ ਇੱਥੋਂ ਦੀ ਆਪਾਂ ਜਾ ਕੇ ਹੁਣ ਤੁਹਾਨੂੰ ਬਾਈ ਪੀਐਸ ਦੀ ਗੇੜੀ ਜ਼ਿਆਦਾਤਰ ਇਹ ਜਿਹੜਾ ਬਾਈ ਪੀਐਸ ਹੈਗਾ ਇੱਥੇ ਕਹਿੰਦਾ ਮੁੰਡੇ ਕੁੜੀਆਂ ਗੇੜੀਆਂ ਮਾਰਦੇ ਨੇ ਮੁੰਡੇ ਗੱਡੀਆਂ ਦੇ ਵਿੱਚ ਗੇੜੀਆਂ ਕੁੜੀਆਂ ਕਿਉਂਕਿ ਪਟਿਆਲੇ ਦੀ ਇਹ ਗੇੜੀ ਬਹੁਤ ਮੰਨੀ ਪਰਵਾਨੀ ਆ ਜ਼ਿਆਦਾਤਰ ਲੋਕ ਲੀਲਾ ਭਵਨ ਜਾਂਦੇ ਨੇ ਜਾਂ ਹਾਰਬਰ ਫੇਸ 2 ਜਾਂਦੇ ਨੇ ਜਾਂ ਫਿਰ ਕਹਿੰਦਾ ਆਹ ਚੌਂਕ ਆ ਗਿਆ ਦੋਸਤੋ ਉਰੇ ਕਹਿੰਦਾ ਸ਼ਾਮ ਨੂੰ ਬਹੁਤ ਜ਼ਿਆਦਾ ਲੋਕ ਆਪਣੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਵਧੀਆ ਵਧੀਆ ਥਾਰਾਂ ਗੱਡੀਆਂ ਲੈ ਕੇ ਮੁੰਡੇ ਕੁੜੀਆਂ ਉਰੇ ਆਉਂਦੇ ਨੇ ਵੀ ਤਕੜੇ ਲੋਕਾਂ ਦੇ ਸ਼ੌਂਕ ਬਸ ਇੱਥੇ ਕੀ ਕਰਨਾ ਉਹਨਾਂ ਨੇ ਆਉਣਾ ਬਿਲਕੁਲ ਹੌਲੀ ਹੌਲੀ 10-20 ਦੀ ਸਪੀਡ 'ਤੇ ਬਿਲਕੁਲ ਜਾਣਾ ਇੱਧਰੋਂ ਅਤੇ ਜਾ ਕੇ ਇੱਦਾਂ ਹੀ ਜਾਂਦੇ ਇੱਥੇ ਅੱਗੇ ਜਾ ਕੇ ਤੁਸੀਂ ਦੇਖੋਗੇ ਅੱਗੇ ਹੁਣ ਤਾਂ ਸ਼ਾਇਦ ਨਾ ਹੋਵੇ ਮੋਰਨਿੰਗ ਟਾਈਮ ਆ ਸ਼ਾਮ ਨੂੰ ਇੱਥੇ ਸਟਾਲਾਂ ਲੱਗ ਜਾਂਦੀਆਂ ਨੇ ਜਿੱਦਾਂ ਰੇਹੜੀਆਂ ਲੱਗ ਜਾਂਦੀਆਂ ਨੇ ਜਾਂ ਅੱਗੇ ਜਾ ਕੇ ਬਹੁਤ ਦੁਕਾਨਾਂ ਹੈਗੀਆਂ ਨੇ ਕਿਸੇ ਜੂਸ ਪੀਣਾ ਕੁਝ ਕਰਨਾ ਤਾਂ ਉਹ ਇੱਥੋਂ ਆ ਕੇ ਹੌਲੀ ਹੌਲੀ ਤੁਸੀਂ ਉਹ ਜਾਂਦੇ ਨੇ ਹੌਲੀ ਹੌਲੀ ਜਾਂਦੇ ਕੋਈ ਜੂਸ ਲੈ ਲੈਂਦਾ ਕੋਈ ਕੁਛ ਲੈ ਲੈਂਦਾ ਬਸ ਉਹ ਜੂਸ ਪੀਣ ਦੇ ਬਹਾਨੇ ਲੋਕ ਆਪਣੀਆਂ ਗੇੜੀਆਂ ਮਾਰਦੇ ਨੇ ਇਹ ਗੇੜੀ ਰੂਟ ਹੈ ਤੁਸੀਂ ਪਟਿਆਲੇ ਦਾ ਇੱਕੋ ਇੱਕ ਫੇਮਸ ਗੇੜੀ ਰੂਟ ਆ ਇਹ ਬਾਈ ਪੀਐਸ ਦਾ ਗੇੜੀ ਰੂਟ ਹਰ ਇੱਕ ਜਿਹੜਾ ਬੰਦਾ ਪਟਿਆਲੇ ਵਿੱਚ ਆਇਆ ਹੋਊਗਾ ਮੰਨ ਲਓ ਥੋੜ੍ਹਾ ਟਾਈਮ ਰਿਹਾ ਹੋਊਗਾ ਪੜ੍ਹਾਈ ਕੀਤੀ ਜੋਬ ਕੀਤੀ ਕੁਛ ਵੀ ਕੀਤਾ ਨੌਜਵਾਨ ਮੁੰਡਾ ਲਾ ਲਓ ਉਹਨੇ ਉਰੇ ਬਾਈ ਪੀਐਸ ਦੀ ਗੇੜੀ ਲਾਈ ਹੀ ਲਾਈ ਹੋਏਗੀ ਬਾਈ ਪੀਐਸ ਦੀ ਗੇੜੀ ਹਰ ਇੱਕ ਬੰਦਾ ਲਾਉਂਦਾ ਹੈਲੋ ਹਾਂਜੀ ਦੋਸਤੋ ਆਪਾਂ ਹੁਣ ਬਾਈ ਪੀਐਸ ਤੋਂ ਵਾਪਿਸ ਆ ਗਏ ਉਰੋਂ ਹੀ ਆਪਾਂ ਸਟਾਰਟ ਕੀਤੇ ਜੋ ਮੇਨ ਚੌਂਕ ਆ ਗਿਆ ਅਤੇ ਤੋਂ ਆਪਾਂ ਲਵਾਂਗੇ ਇੱਧਰੋਂ ਲੈਫਟ ਹੈਂਡ ਸਾਈਡ ਅਤੇ ਅੱਗੇ ਜਾਵਾਂਗੇ ਹੁਣ ਆਪਾਂ ਟਿੱਕਰੀਵਾਲ ਚੌਂਕ ਤੋਂ ਪਹਿਲਾਂ ਟਿੱਕਰੀਵਾਲ ਤੱਕ ਦੀ ਗੱਲ ਕਰ ਲਈਏ ਦੋਸਤੋ ਇਹ ਜਿਹੜਾ ਰੋਡ ਹੈ ਸਾਰਾ ਫੌਜੀ ਨੇ ਇਹਦੇ ਦੋਨੋਂ ਸਾਈਡ ਫੌਜੀਆਂ ਦੇ ਆਫਿਸ ਕਲੈਰੀਕਲ ਕੰਮ ਉਰੀ ਹੁੰਦਾ ਸਾਰਾ ਆਫਿਸ ਨੇ ਇੱਥੇ ਫੌਜੀਆਂ ਦੇ ਅਤੇ ਤੁਸੀਂ ਕੋਈ ਵੀ ਫੌਜ ਦੇ ਰਿਲੇਟਡ ਜਾਂ ਤੁਸੀਂ ਫੌਜ 'ਚੋਂ ਜਾਂ ਤੁਸੀਂ ਕੋਈ ਡਾਕੂਮੈਂਟ ਲੈਣਾ ਕੁਛ ਵੀ ਲੈਣਾ ਤੁਸੀਂ ਉਹ ਇੱਥੇ ਆਫਿਸ ਦੇ ਵਿੱਚ ਸਾਰਾ ਕੁਝ ਆਫਿਸ ਦੇ ਵਿੱਚ ਹੁੰਦਾ ਯਾਰ ਜਿਹੜਾ ਫੌਜੀਆਂ ਦਾ ਆਫਿਸ ਵਰਕ ਹੈ
ਆਹ ਤੁਸੀਂ ਦੇਖ ਸਕਦੇ ਹੋ ਕਿਹੜਾ ਵਿਚਕਾਰ ਫੁਰਤਬਾ ਬਣਿਆ ਮੇਨ ਉਹ ਬਣਿਆ ਹੋਇਆ ਵਿਚਕਾਰ ਦੇ ਇੱਥੇ ਤੁਹਾਨੂੰ ਅੱਗੇ ਅੱਗੇ ਜਿਵੇਂ ਟੈਂਕ ਲੰਘੇ ਸੀਗੇ ਇੱਕ ਫੌਜੀਆਂ ਦੇ ਟੈਂਕ ਟੁੱਕ ਕਢਾਏ ਹੋਏ ਨੇ ਕਿਉਂਕਿ ਜਿਹੜੀਆਂ ਉਹਨਾਂ ਦੇ ਅਚੀਵਮੈਂਟਾਂ ਨੇ ਜੰਗਾਂ ਵਿੱਚ ਜਿੱਤੇ ਹੋਏ ਟੈਂਕ ਤੋਪਾਂ ਜੋ ਵੀ ਉਹ ਇੱਥੇ ਪ੍ਰਦਰਸ਼ਨ ਲਈ ਕਢਾਇਆ ਪੋਲੋ ਗਰਾਊਂਡ ਆ ਦੋਸਤੋ ਇਹ ਪੋਲੋ ਗਰਾਊਂਡ ਦਾ ਮੇਨ ਜੋ ਬਹੁਤ ਮੰਨਿਆ ਪ੍ਰਮੰਨਿਆ ਹੈ ਪੂਰੇ ਇੰਡੀਆ ਦੇ ਵਿੱਚ ਇੱਥੇ ਤੁਸੀਂ ਸਰਕਾਰ ਵੱਲੋਂ ਹਰ ਤਰ੍ਹਾਂ ਦਾ ਕੋਚ ਤੁਹਾਨੂੰ ਮਿਲੇਗਾ ਤੁਸੀਂ ਕੋਈ ਵੀ ਗੇਮ ਪਾਰਟੀਸਪੇਟ ਕਰ ਸਕਦੇ ਹੋ ਇੱਥੇ ਡੌਗ ਸ਼ੋ ਵੀ ਹੁੰਦਾ ਡੌਗ ਸ਼ੋ ਦੇਖਣ ਯੋਗ ਹੁੰਦਾ ਪੂਰੇ ਪੰਜਾਬ ਕੀ ਇੰਡੀਆ ਲੈਵਲ 'ਤੇ ਉਰੇ ਡੌਗ ਆਉਂਦੇ ਨੇ ਬਹੁਤ ਬਾਹਰਲੀਆਂ ਬਰੀਡਾਂ ਵੀ ਆਉਂਦੀਆਂ ਨੇ ਬਹੁਤ ਲੋਕ ਆਉਂਦੇ ਨੇ ਬਾਹਰੋਂ ਵੀ ਉਰੇ ਗੋਰੇ ਗੋਰੇ ਲੋਕ ਆਹ ਫੌਜੀਆਂ ਦੇ ਆਫਿਸ ਨੇ ਤੁਸੀਂ ਆ ਜਿਹੜੇ ਮੈਂ ਤੁਹਾਨੂੰ ਸਾਹਮਣੇ ਪਰਲੀ ਸਾਈਡ ਦਿਖਾ ਰਿਹਾ ਇਹ ਸਾਰੇ ਆਫਿਸ ਇੱਥੇ ਫੌਜੀ ਦੇਖ ਸਕਦੇ ਹੋ ਤੁਹਾਨੂੰ ਮੈਂ ਅੱਗੇ ਜਾ ਕੇ ਤੁਹਾਨੂੰ ਦੇਖਣ ਨੂੰ ਮਿਲੇਗਾ ਕਿਉਂਕਿ ਜਿਹੜਾ ਇਹਨਾਂ ਦਾ ਮੇਨ ਗੇਟ ਆਹ ਜਿਹੜੀ ਸਾਹਮਣੇ ਇਸ ਸਾਈ ਮਾਰਕੀਟ ਅਗਰ ਤੁਹਾਡੀ ਗੱਡੀ ਖਰਾਬ ਹੋ ਜੇ ਸਾਈ ਮਾਰਕੀਟ ਵਿੱਚ ਤੁਸੀਂ ਕੋਈ ਵੀ ਕੰਮ ਕਰਵਾ ਸਕਦੇ ਹੋ ਗੱਡੀ ਦਾ ਹਰ ਇੱਕ ਤਰ੍ਹਾਂ ਦਾ ਕੰਮ ਹੁੰਦਾ ਆਹ ਦੇਖੋ ਦੋਸਤੋ ਅੱਗੇ ਅਤੇ ਹੁਣ ਆ ਗਿਆ ਫੌਜੀਆਂ ਦੇ ਦਫ਼ਤਰ ਜਿਹੜਾ ਆਹ ਇੱਧਰ ਵੀ ਫੌਜੀਆਂ ਦਾ ਹੀ ਆ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਫੌਜੀ ਰਹਿੰਦੇ ਨੇ ਅਤੇ ਉੱਧਰ ਵੀ ਫੌਜੀ ਨੇ ਆਹ ਫੌਜੀਆਂ ਦਾ ਮੇਨ ਇੱਥੇ ਹੈਗਾ ਦੇਖੋ ਆਫਿਸ ਅਤੇ ਇਸ ਤਰ੍ਹਾਂ ਹੀ ਸਿਰੇ ਤੱਕ ਟਿੱਕੇ ਵਾਲ ਚੌਂਕ ਤੱਕ ਤੁਹਾਨੂੰ ਇੱਦਾਂ ਹੀ ਦੇਖਣ ਨੂੰ ਮਿਲੇਗਾ ਕਿਉਂਕਿ ਸਾਰੇ ਉਰੇ ਮੇਨ ਫੌਜੀ ਫੁਜੀ ਸਾਰੇ ਉਰੇ ਆਉਂਦੇ ਰਹਿੰਦੇ ਆ ਸਲੂਟ ਆ ਉਹਨਾਂ ਫੌਜੀ ਵੀਰਾਂ ਨੂੰ ਅਤੇ ਜਿਹੜੇ ਸਾਡੇ ਦੇਸ਼ ਦੀ ਰੱਖਿਆ ਕਰਦੇ ਨੇ ਅਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਹ ਮੇਨ ਗੇਟ ਹੈਗਾ ਇਹ ਬਹੁਤ ਆਫਿਸ ਨੇ ਅਤੇ ਇੱਕ ਨਹੀਂ ਹੈਗਾ ਅਲੱਗ ਅਲੱਗ ਆਫਿਸ ਨੇ ਇੱਕ ਗੇ ਇੱਕ ਦਾ ਮੇਨ ਗੇਟ ਹੈਗਾ ਮੰਨ ਲਓ ਇਹ ਅਤੇ ਇਸ ਤੋਂ ਬਾਅਦ ਅੱਗੇ ਆਪਾਂ ਚੱਲਦੇ ਹਾਂ ਅੱਗੇ ਇਸੇ ਤਰ੍ਹਾਂ ਅਤੇ ਆ ਇੱਧਰ ਮੇਰੇ ਦੂਸਰੇ ਸਾਈਡ ਵੀ ਫੌਜੀਆਂ ਦੀ ਨੇ ਅਤੇ ਇੱਧਰ ਵੀ ਦੋਨੋਂ ਸਾਈਡ ਫੌਜੀਆਂ ਦੀ ਆਫਿਸ ਪਾਏ ਜਾਂਦੇ ਨੇ ਅਤੇ ਇੱਦਾਂ ਜਾਂਦੇ ਜਾਂਦੇ ਉਹ ਸਾਹਮਣੇ ਤੁਹਾਨੂੰ ਦਿਖਦਾ ਹੋਵੇਗਾ ਚੌਂਕ ਆਪਾਂ ਚੌਂਕ ਵਿੱਚ ਪਹੁੰਚ ਗਏ ਆਹ ਦੁਕਾਨਾਂ ਆ ਗਈਆਂ ਮਿੱਤਰੋ ਇੱਥੋਂ ਗੱਡੀਆਂ ਦੇ ਟਾਇਰ ਟੂਰ ਲਾਏ ਲੂਏ ਅਤੇ ਸਾਰਾ ਸਾਰੀਆਂ ਚੀਜ਼ਾਂ ਉਰੇ ਮਿਲਦੀਆਂ ਤੁਸੀਂ ਲਾਏ ਲੂਏ ਲਵਾ ਸਕਦੇ ਹੋ ਬਹੁਤ ਵਧੀਆ ਵਧੀਆ ਕੰਪਨੀ ਦੇ ਵਧੀਆ ਵਧੀਆ ਲਾਏ ਹੁੰਦੇ ਨੇ ਅਤੇ ਆਹ ਲਓ ਜੀ ਟਿੱਕਰੀ ਵਾਲ ਚੌਂਕ ਇੱਥੋਂ ਆਪਾਂ ਖੱਬੇ ਜਾਂਦੇ ਹਾਂ ਤਾਂ ਆਪਾਂ ਨੂੰ ਮਿਲ ਜਾਏਗਾ ਰਜਿੰਦਰਾ ਹੋਸਪਿਟਲ ਦੀ ਕੋਰਨਰ ਰਜਿੰਦਰਾ ਹੋਸਪਿਟਲ ਆ ਗਿਆ ਤੋਂ ਸਾਹਮਣੇ ਹੈਲੋ ਹਾਂਜੀ ਦੋਸਤੋ ਇੱਧਰ ਜਾ ਗਿਆ ਸਾਹਮਣੇ ਰਜਿੰਦਰਾ ਹੋਸਪਿਟਲ ਉਹ ਬਿਲਡਿੰਗ ਦੇਖ ਰਹੀ ਆ ਤੁਹਾਨੂੰ ਅਤੇ ਇੱਧਰ ਜਾ ਕੇ ਖਾਲਸਾ ਕਾਲਜ ਵਾਲਾ ਆਉਂਦਾ ਬਟ ਆਪਾਂ ਚੱਲਾਂਗੇ ਇੱਧਰ ਨੂੰ ਕਿਉਂਕਿ ਇਹ ਸਾਹਮਣੇ ਉਹ ਫੁਹਾਰਾ ਚੌਂਕਾ ਆਹ ਗੁਰਦੁਆਰਾ ਸਿੰਘ ਸਭਾ ਸਾਹਿਬ ਆ ਗਿਆ ਇੱਥੇ ਵੀ ਬਹੁਤ ਜਾ ਕੇ ਮਨ ਨੂੰ ਸ਼ਾਂਤੀ ਮਿਲਦੀ ਆ ਮੈਂ ਪਹਿਲਾਂ ਜਾਂਦਾ ਰਿਹਾ ਉਰੇ ਪਰਮਾਤਮਾ ਨੇ ਆਪਦੇ ਦਰ 'ਤੇ ਬੁਲਾਇਆ ਸੀ ਅਤੇ ਇਸ ਤੋਂ ਬਾਅਦ ਉਹ ਸਾਹਮਣੇ ਫੁਹਾਰਾ ਚੌਂਕ ਇਹ ਹੈ ਜੀ ਫੁਹਾਰਾ ਚੌਂਕ ਜਿੱਥੇ ਦੇ ਪਰੌਂਠੇ ਕਹਿੰਦੇ ਨੇ ਫੁਹਾਰਾ ਚੌਂਕ ਦੇ ਪਰੌਂਠੇ ਗਾਣੇ ਉਹਦੇ ਸਾਹਮਣੇ ਪਰੌਂਠਾ ਹਾਊਸ ਇੱਥੇ ਮੀਨੂ ਪਰੌਂਠੇ ਵਾਲਾ ਮੇਰਾ ਫੇਵਰੇਟ ਆ ਉਹ ਸਾਹਮਣੇ ਮੀਨੂ ਰੈੱਡ ਕਲਰ ਦਾ ਦਿਖਦਾ ਹੋਏਗਾ ਉਹ ਮੀਨੂ ਪਰੌਂਠਾ ਮੇਰਾ ਫੇਵਰੇਟ ਆ ਅਤੇ ਆਪਾਂ ਉਹ ਸਾਹਮਣੇ ਇੱਧਰੋਂ ਬੱਸ ਸਟੈਂਡ ਨੂੰ ਵਗ ਜਾਂਦਾ ਰਿਹਾ ਪਰ ਬੱਸਾਂ ਇੱਧਰ ਦੀ ਨਹੀਂ ਜਾ ਸਕਦੀਆਂ ਅਤੇ ਆਪਾਂ ਹੁਣ ਇੱਧਰ ਨੂੰ ਚੱਲਾਂਗੇ ਲੀਲਾ ਭਵਨ ਹਾਂ ਲਓ ਜੀ ਆਪਾਂ ਮੋੜ ਲਿਆ ਲੀਲਾ ਭਵਨ ਨੂੰ ਆ ਕਰਕੇ ਵੀ ਮੇਰਾ ਵੀਰ ਸ਼ਰਾਬੀ ਹੋਵੇ ਤਾਂ ਇੱਥੇ ਕਾਰਨਰ 'ਤੇ ਠੇਕਾ ਵੀ ਹੈ ਅਤੇ ਇੱਥੋਂ ਸਿੱਧਾ ਜਾਂਦੇ ਜਾਂਦੇ ਹੁਣ ਆਪਾਂ ਸਿੱਧਾ ਚੱਲਾਂਗੇ ਲੀਲਾ ਭਵਨ ਜਾ ਕੇ ਅਤੇ ਉੱਥੋਂ ਫਿਰ ਆਪਾਂ 22 ਨੰਬਰ ਨੂੰ ਨਿਕਲ ਜਾਵਾਂਗੇ ਇਹ ਵੀਰੋ ਦੁੱਖ ਨਿਵਾਰਨ ਨੂੰ ਵੀ ਰਾਹ ਜਾਂਦਾ ਦੁੱਖ ਨਿਵਾਰਨ ਸਾਹਿਬ ਸਿੱਧਾ ਇਹ ਦੁੱਖ ਨਿਵਾਰਨ ਸਾਹਿਬ ਵਾਲੇ ਮੇਰੇ ਚੌਂਕ ਦੇ ਵਿੱਚ ਉੱਤੇ ਨਿਕਲ ਜੂਗਾ ਅਤੇ ਜਿਹੜੀਆਂ ਬੱਸਾਂ ਨੇ ਉਹ ਇੱਥੇ ਦੀ ਜਾ ਕੇ ਦੁੱਖ ਨਿਵਾਰਨ ਚੌਂਕ ਤੋਂ ਬੱਸ ਸਟੈਂਡ ਨੂੰ ਜਾਂਦੀਆਂ ਨੇ ਅਤੇ ਇੱਥੋਂ ਹੁਣ ਆਪਾਂ ਸਿੱਧਾ ਜਾਵਾਂਗੇ ਦੁੱਖ 22 ਨੰਬਰ ਸੋਰੀ 22 ਨੰਬਰ ਜਾਵਾਂਗੇ ਅਤੇ ਇੱਥੋਂ ਆ ਜਾ ਰਹੇ ਹਾਂ ਅਤੇ ਤੁਸੀਂ ਦੇਖ ਰਿਹਾ ਕਲੋਨੀ ਆ ਗਈ ਇੱਥੇ ਅਤੇ ਇਹ ਧਾਲੀਵਾਲ ਕਲੋਨੀ ਵੱਜਦੀ ਆ ਜਿਹੜੀ ਇਹ ਮੇਰੇ ਮੰਨ ਲਓ ਲੈਫਟ ਹੈਂਡ ਸਾਈਡ ਆ ਅਤੇ ਮਨਮੋਹਨ ਕੋਂਟੀਨੈਂਟ ਹੋਟਲ ਆ ਦੋਸਤੋ ਇੱਥੇ ਬਹੁਤ ਵਧੀਆ ਜਿਹਨੇ ਕੋਈ ਲਗਜ਼ਰੀ ਹੋਟਲ ਦੇ ਵਿੱਚ ਜਾਣਾ ਹੋਵੇ ਤਾਂ ਮਨਮੋਹਨ ਕੋਂਟੀਨੈਂਟ ਇੱਥੇ ਹੋਟਲ ਆ ਇੱਥੇ ਰਾਈਟ ਹੈਂਡ ਸਾਈਡ 'ਤੇ ਉਹ ਆਏਗਾ ਤੁਹਾਨੂੰ ਆਹ ਦੇਖੋ ਮੋਹਣਾ ਸਾਹਮਣੇ ਬਲਿਊ ਕਲਰ ਵਾਲਾ ਮਨਮੋਹਨ ਕੋਂਟੀਨੈਂਟ ਬਹੁਤ ਵਧੀਆ ਹੋਟਲ ਆ ਬਹੁਤ ਜ਼ਿਆਦਾ ਵਧੀਆ ਅਤੇ ਇਸ ਤੋਂ ਬਾਅਦ ਆਹ ਆ ਗਿਆ ਜੀ ਜਿਹੜੀਆਂ ਬੁਆਰਾ ਚੌਂਕ 'ਤੇ ਆਹ ਡਾਕਖਾਨਾ ਜੀ ਉਰੇ ਦਾ ਪੋਸਟ ਆਫਿਸ ਹੈਲੋ ਹਾਂਜੀ ਆਹ ਪੋਸਟ ਆਫਿਸ ਆ ਤੁਸੀਂ ਇੱਥੇ ਕਦੇ ਕੋਈ ਲੋੜ ਪਵੇ ਤਾਂ ਆ ਸਕਦੇ ਹੋ ਇਸ ਤੋਂ ਬਾਅਦ ਜਿਹੜੀਆਂ ਹੁਣ ਅੱਗੇ ਆ ਬੱਤੀਆਂ ਆ ਗਈਆਂ ਬਾਰਾਦਰੀ ਅਤੇ ਲੀਲਾ ਭਵਨ ਦੀਆਂ ਬੱਤੀਆਂ ਅਗਰ ਤੁਸੀਂ ਲੈਫਟ ਹੈਂਡ ਸਾਈਡ ਜਾਓਗੇ ਤਾਂ ਤੁਹਾਨੂੰ ਲੀਲਾ ਭਵਨ ਆ ਜਾਏਗਾ ਰਾਈਟ ਹੈਂਡ ਸਾਈਡ ਛੋਟੀ ਬਾਰਾਦਰੀ ਆ ਜਿੱਥੇ ਲੋਕ ਪਾਰਕ ਬਣਿਆ ਬਹੁਤ ਵਧੀਆ ਤੁਸੀਂ ਪਾਰਕ ਦੇ ਵਿੱਚ ਬੈਠ ਸਕਦੇ ਹੋ ਬਹੁਤ ਜ਼ਿਆਦਾ ਲੋਕ ਉੱਥੇ ਬੈਠੇ ਅਤੇ ਆਪਾਂ ਇੱਥੋਂ ਬਾਹਰ ਨਿਕਲਾਂਗੇ ਲੀਲਾ ਭਵਨ ਵੱਲ ਨੂੰ ਇਹ ਆਪਾਂ ਮੁੜ ਗਏ ਜੀ ਲੀਲਾ ਭਵਨ ਨੂੰ ਅਤੇ ਲੀਲਾ ਭਵਨ ਤੋਂ ਅੱਗੇ ਜਾਂਦੇ ਜਾਂਦੇ ਅਤੇ ਆਹ ਦੇਖੋ ਇੱਥੋਂ ਦੀ ਲੀਲਾ ਭਵਨ ਕਿਸਾਨ ਦੁਨੀਆਂ ਨਾਲੇ ਵੀਰ ਮੇਰੇ ਬਹੁਤ ਸਲੂਟ ਆ ਯਾਰ ਇਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਆਪਣਾ ਇੰਨਾ ਟਾਈਮ ਕਰ ਰਹੇ ਅਤੇ ਇਸ ਤੋਂ ਬਾਅਦ ਆਹ ਦੇਖ ਸਕਦੇ ਹੋ ਤੁਸੀਂ ਆਸੋ ਇੱਥੇ ਸੋਫੀਆ ਦਾ ਇੰਸਟੀਟਿਊਟ ਸੀਗਾ ਉਹ ਆ ਗਿਆ ਇੰਸਟੀਟਿਊਟ ਅਤੇ ਅੱਜ ਮਰਵਾ ਗੋਪਾਲ ਸਪੀਡਸ ਹੈ ਜੀ ਇਹ ਗੋਪਾਲ ਲੀਲਾ ਭਵਨ ਵਾਲਾ ਗੋਪਾਲ ਸਪੀਡਸ ਕਾਫੀ ਫੇਮਸ ਹੈ ਜੀ ਉਰੇ ਤੁਸੀਂ ਸਪੀਡਸ ਲੈ ਸਕਦੇ ਹੋ ਅਤੇ ਇੱਥੇ ਹਿਮਾਲਿਆ ਦਾ ਅਲੱਗ ਅਲੱਗ ਸ਼ੋਰੂਮ ਨੇ ਇੱਥੇ ਬੈਂਕਾਂ ਵੀ ਨੇ ਸ਼ੋਰੂਮ ਆ ਇਹ ਬੈਂਕਾਂ ਨੇ ਅਰਥਰੀਜ਼ ਵਾਲੇ ਗਿਫਟ ਵੀ ਐਲ ਸੀ ਸੀ ਵੀ ਕਰੀਮ ਲੈ ਸਕਦੇ ਹੋ ਅਤੇ ਉਸ ਤੋਂ ਬਾਅਦ ਇੱਥੇ ਹੋਰ ਵੀ ਕਈ ਜਵੈਲਰੀ ਦੀ ਦੁਕਾਨ ਨੂੰ ਦੇਖ ਸਕਦੇ ਹੋ ਜਾਂ ਕੱਪੜੇ ਕੁੱਪੜੇ ਦਾ ਕੋਈ ਐਕਟਿਵ ਇੱਦਾਂ ਸਮਾਨ ਹੈਗਾ ਆਹ ਜੀ ਲੀਲਾ ਭਵਨ ਦੀ ਪਾਰਕਿੰਗ ਹੈਗੀ ਆ ਪਾਰਕਿੰਗ ਤਾਂ ਪਰੇ ਬਹੁਤ ਜ਼ਿਆਦਾ ਹੈਗੀ ਆ ਅਤੇ ਇਸ ਤੋਂ ਬਾਅਦ ਇਹ ਪਾਰਕਿੰਗ ਹੈਗੀ ਆ ਇਸ ਤੋਂ ਬਾਅਦ ਇੰਸਟੀਟਿਊਟ ਇੱਥੇ ਜੀ ਬਹੁਤ ਜ਼ਿਆਦਾ ਬੱਚੇ ਆਈਲੈਟਸ ਕਰਦੇ ਨੇ ਲੀਲਾ ਭਵਨ ਮੰਨਿਆ ਹੋਇਆ ਇਹਦੇ ਲਈ ਆਪਣੇ ਆਈਲੈਟਸ ਲਈ ਕਿਉਂਕਿ ਇੱਥੇ ਐਜੂਕੇਸ਼ਨ ਇੰਸਟੀਟਿਊਟ ਬਹੁਤ ਜ਼ਿਆਦਾ ਨੇ ਇਸ ਤੋਂ ਬਾਅਦ ਆਪਾਂ ਜਾਂਦੇ ਹੋਏ ਅੱਗੇ ਆ ਗਿਆ ਜੀ ਉਹ ਮਿਨਾਮ ਦਾ ਸ਼ੋਰੂਮ ਹੈ ਲੇਡੀਜ਼ ਲਈ ਬਹੁਤ ਵੱਡਾ ਬਰੈਂਡ ਆ ਅਤੇ ਇਸ
हेलो लो जी दोस्तों, आप पहुंच चुके हैं 22 नंबर दिया सैंड सनी होएगा अपने रेस्टोरेंट इधर कैंपस आएगा दोस्तों। तो अगे आप मेरे राइट हैंड से कोलंबिया आएगा तो जग्गी स्पीड्स में भी बहुत 22 नंबर वाला जग्गी स्पीड्स बहुत लोग पार्टीज खाने पीने लिए आते हैं। आ कोलंबिया हॉस्पिटल है कहते हैं भी थोड़ा जहा एक्सपेंसिव है मैं सुनिया है, बट परमात्मा चल आप कर्जा लैके भी नहीं जाए तो अगे तुम मार्केट देख सकते हो इतने बहुत ज़्यादा ब्रांड कपड़े मिलते हैं, बहुत ज़्यादा ब्रांडेड शोरूम ने उरे दोनों साइड है ने। तुसी इधर भी देख सकते हो आप प्यूमा आ गया तो आ गया कैप्सन पैपे जीन्स लॉइज एरो ठीक है काफ़ी आ गए मल्टी ब्रांड भी शोरूम ने इतने तो आज पार्क एवेन्यू हैगा तो कलर प्लस हैगा तो इतने कई तरह के इदा हो गया आ गई सी मल्टी ब्रांड कंपनी मल्टी ब्रांड मिल जाते हैं एक दो तो आप बत्तियां पहला रोके थोड़ा दिखाया 22 नंबर मुड़ के आगे जूटर लैके इधर बड़ा पाओ खाना आ उ बस नाले जिते पौड़ियां चढ़ दिया बड़ा पाओ जेड़ा इडली डोसा डासा सारा कुछ इतने मिलता तुम उरे आके खा सकते हो खाने लई वधिया इधर इत जाके इस तो बाद दोस्तों मेरा फेवरेट मेट्रो मैं जो मतलब 11वीं संदे जदा मैं मेट्रो से जाना मेरा कार्ड जहाँ बनाया हुआ मैंने 500 रुपये सौ देंगे रहे उन्होंने चौदह में मैं इन्होंने कपूट वट लैंना हमेशा तो इधर आ देख सकते हो ये इतने के क्लब है क्लब ये क्लब है जी 22 नंबर का तो कैफे आ इत यह भी कैफे है मैक्रोबरी कैफे क्लब भी आते कैफे भी तो यह क्लब ने जी इतने के क्लब जो देख सकते हो तुम। हेलो लो भी हूँ लै रही है सब्जी अपने घर रोटी बनाने दाल सब्जी दाल सू की लोग भाई तो लैनी आप एक ना जो दुकान मार दो लीला भवन बढ़ जाती है उत्तर नवी आ लागे रोड आ देख सकते हो तो प्रेस बैज के। हेलो हाँ जी दोस्तों देख सकते हो ये ने पटियाले दी कचहरिया परले पास ने चैंबर से जिदा है ना वकीला वकूला स्टाफ रूम लेना हो आके जा सकते हो ये आप बस स्टैंड तो दुबारा सामने जा रहे हैं जो मैं थोड़ा पहला दिखाया जी तो सीधा जाके देखो रात एक कचहरिया पटियाला उड़े पास पुरानी ने परले पास लाइब्रेरी सेंटर लाइब्रेरी ऑफ पटियाला बाकी मैं थोड़ा इंटरव्यू नहीं करनी किसी चीज़ की वीडियो बना के पाऊंगा मैं इंटरव्यू भी दसूंगा इस तो बाद अंडर कंस्ट्रक्शन है बट अत्याद पानी भी देख सकते हो तो फ्लैग चढ़िया बहुत है मेरा देश महान है तिरंगा इतने आ तिरंगा चढ़िया गांधी जी के पुत देख सकते हो कल चढ़िया है मनजीत कौर जी वालों पटियाले शॉपिंग फेमस प्लेस जिथे ज्यादातर मुंडे कुड़िया पूरे गेड़िया ला लो शॉपिंग बटू भी आंदे ने मॉल पटियाला पटियाले का सब तो पहला मॉल है ये पटियाले का सब तो पहला मॉल दर्शन कराऊंगा बट मशहूर मंदिर है दुनिया ए, बहुत फेमस मंदिर है उरे दा क्योंकि क्योंकि कहा जाता भी जो महाराज आला सिंह तुरे महाराज होंगे सी कहना कलकत्ते तो जोत लेके आए थे कलकत्ते तो जोत लिया के उन्होंने उरे विराजमान की थी उस तो बाद जिथे जोत रख दी उथे मंदिर बन गया सी ते उस तो बाद ये मंदिर बहुत फेमस मंदिर है पटियाले का माता काली का मंदिर बहुत बार नू बहुत ज्यादा संगत उरे शनिवार नू बार कह शनिवार नू बहुत ज्यादा संगत उरे आउंदियां ने ते ये है माता काली का मंदिर ते अगे तुहानू दिखावांगे शेरा वाला गेट अगे आ शेरा वाला चौंक भी ये पहला शेरा वाला चौंक है ते उहदे नाल ही जिधर नू आपां एंटर करांगे उधर गेट बनिया होया इहनू तुसीं कहोगे शेरा वाला क्यों कहा जांदा शेरावाला ता करके क्योंकि इतने दो बड़े बड़े शेर लगे ने कहा जाता भी राजे के टाइम भी उरे इस तरह गेट के शेर